ਇਹ ਸਾਰਾ ਸਿਸਟਮ ਸਰਕਾਰ ਦਾ ਤੇ ਪ੍ਰਸ਼ਾਸਨ ਪੱਧਰ ਤੇ ਉਲਝਾਇਆ ਪਿਆ ਤਾਂ ਜੀ ਹਰ ਗੱਲ ਦਾ ਤੁਹਾਨੂੰ ਪੇ ਕਰਨਾ ਪੈਣਾ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਇਹਨਾਂ ਕੋਲੇ ਜ਼ਿਲ੍ਹਾ ਸਿੱਖਿਆ ਅਫਸਰ ਹੀ ਨਹੀਂ ਪੂਰੇ ਤੁਸੀਂ ਅਧਿਆਪਕਾਂ ਦੀ ਗੱਲ ਕਰਦੇ ਜੀ ਵਰਤਮਾਨ ਸਮੇਂ ਦਾ ਜਿਹੜਾ ਸਿਲੇਬਸ ਆ ਉਹ ਬੱਚਿਆਂ ਦੇ ਖਾਣ ਦਾ ਨਹੀਂ ਵੀ ਹਰ ਗੱਲ ਨੂੰ ਉਹ ਇੱਕੋ ਹੀ ਐਨਕ ਨਾਲ ਦੇਖਦੇ ਆ ਸਿਰਫ ਰਾਜਨੀਤਿਕ हलचल टीवी देख रहे समूह दर्शकों को प्यार भरी सत श्री अकाल दर्शकों आज तुहानू मिला रहे हैं श्री अवतार खोसा जी नाल जो कि एक अपना स्कूल चला रहे हैं कॉलेज चला रहे हैं तो पंजाब विच कुछ क जिहड़े हैगियां संस्थावां उन्हां चों एक है डिफेंस अकैडमी एक है डिफेंस अकैडमी चला रहे हैं खोसा जी तुहाडा साडे प्रोग्राम स्वागत है जी मेरे वालों भी हलचल टीवी के सारे दर्शकों नूं वाहिगुरु जी का खालसा वाहिगुरु जी की फतेह खुशा जी पहले साडे दर्शकों नूं दसो भी जिहड़े तुसीं कॉलेज स्कूल ते विद्यक अदारे डिफेंस अकैडमी चला रहे हैं कित्थे कित्थे चला रहे हैं ते उहदे च किस किस तरह की तुसीं ट्रेनिंग दिंदे एजुकेशन प्रोवाइड करदे सब तो पहला जिहड़ा साडा स्कूल आ जी ज्ञानी गुरबचन सिंह खालसा सीनियर सैकेंडरी स्कूल विलेज भलूर तहसील बाघा पुराणा जिला मोगा जिस पंजाब स्कूल एजुकेशन बोर्ड तो एफिलेटेड स्कूल साइंस ग्रुप मैडिकल नॉन मैडिकल आर्ट्स सारे विषय पढ़ाए जाते हैं दूसरा स्कूल साडा हैगा जी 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 एस खालसा स्कूल द्वारियाणा रोड कोटपुरा वो रैकोगनाइज आ वो प्लस टू तक वो स्कूल चल रहा तीसरा जिहड़ा कॉलेज चल रहा गुरु नानक मिशन कॉलेज मुदकी रोड बाघा पुराणा डिस्ट्रिक्ट मोगा तो चौथी संस्था हैगी जी मीरी पीरी आर्म्ड फोर्सिस प्रैपरेटरी अकैडमी मुदकी रोड बाघा पुराणा विखे जी जिहड़ी डिफेंस अकैडमी है मेरा ख्याल पंजाब बहुत घट है जे जे अदारे जे इस तरह की ट्रेनिंग देंगे वो की खास है तुहाडे च खासियत की है ये है जी इस तो पहला पांच अकैडमियां चल रही ने पंजाब च जी तो छेवीं अकैडमी साड़ी उत्थे बाघा पुराणा विखे चल रही है जी जिहड़ियां पांच अकैडमियां ने उन्हां च वख वख स्ट्रीम्स कराए जांदे आ पर साडी अकैडमी जिन्हें स्ट्रीम्स किसी अकैडमी च नहीं गए जी साडे सिपाही तो लैके ऑफिसर पद्धर तक दी तैयारी करवाई जांदी है जी हुण ऑलरेडी कैंप उत्थे जिहड़ा चल रहा जेल वार्डन दा पंजाब पुलिस दा आर्मी दा ते बीएसएफ दा चल रहा जी जी ते जिहड़ा बच्चियां बच्चियां प्लस वन टू मैडिकल ना करदियां ने उन्हां नूं एमएनएस दी तैयारी कराई जांदी है मिलिट्री नर्सिंग सर्विस दी ते जिहड़े लड़के प्लस वन टू नॉन मैडिकल ना करदे उन्हां नूं एनडीए दी तैयारी करवाई जांदी है जी तुहाडे कोल किस तरह दे स्टूडेंट जिहड़े आउंदे आ किस तरह दे वर्ग दे मतलब अमीर वर्ग दे बच्चे आउंदे आ जां गरीब वर्ग दे आउंदे जां किस तरह दे तुहाडे ज्यादा बच्चे ने वेखो जी ना तो ज्यादा लोड़वंद परिवार पहुंचते इत्थे ते ना ही रिच फैमिली मिडल फैमिलीज दे बच्चे साडे कोले ज्यादा आउंदे ने जिन्हां च हुशियार बच्चे ने ते मां बाप की बहुत ज्यादा रुचि है जी सिपाही लैवल तो लैके ऑफिसर पद्धर तक मां बाप उन्हां अगे ले जाना चाहते हैं ते असीं उन्हां नूं पूरा सहयोग दे के जिदा की भी बच्चे दे विच क्वालिटी हुंदी है जिदा का पेरेंट्स चाहते ने जिदा की वह कोऑपरेशन करते हैं उदा का ही असीं उन्हां नूं माहौल प्रोवाइड करा के उन्हां नूं तैयारी करवाउंदे आ जिहड़े इहदे च ट्रेनिंग दिंदे आ तुसीं उहदी कोई मिनीमम क्वालिफिकेशन रखी हुंदी है ਉਹਦੇ 'ਚ ਇਹ ਹੈ ਜੀ ਵੀ ਇਹ ਡਿਪਾਰਟਮੈਂਟਸ ਦੀ ਡਿਮਾਂਡ ਆ ਜਿਵੇਂ ਪੰਜਾਬ ਪੁਲਿਸ ਦੀ ਡਿਮਾਂਡ ਆ ਪਲੱਸ ਟੂ ਤੱਕ ਜੀ ਅਪਲਾਈ ਕਰ ਸਕਦਾ ਬੀਐਸਐਫ ਦੀ ਤੇ ਆਰਮੀ ਦੀ ਡਿਮਾਂਡ ਆ ਸਿਪਾਹੀ ਪੱਧਰ ਤੇ ਦਸਵੀਂ ਲੈਵਲ ਤੇ ਅਪਲਾਈ ਕਰ ਸਕਦਾ ਜਿਹੜਾ ਐਨਡੀਏ ਦਾ ਰਿਟਨ ਟੈਸਟ ਆ ਉਹ ਜਾਂ ਤਾਂ ਲੜਕਾ ਪਲੱਸ ਟੂ ਨੋਨ ਮੈਡੀਕਲ 'ਚ ਪੜ੍ਹ ਰਿਹਾ ਹੋਵੇ ਜੀ ਤੇ ਜਾਂ ਪਲੱਸ ਟੂ ਨੋਨ ਮੈਡੀਕਲ ਨਾਲ ਕਰ ਚੁੱਕਿਆ ਹੋਵੇ ਉਹਦੀ ਉਮਰ ਹੱਦ ਹੈਗੀ 16.5 ਤੋਂ 19 ਸਾਲ ਜੀ ਜੀ ਜੇ ਆਰਟਸ ਵਿਸ਼ੇ ਨਾਲ ਕੀਤੀ ਹੈ ਤੇ ਆਰਮੀ ਲਈ ਤਾਂ ਉਹ ਐਲੀਜੀਬਲ ਆ ਜੀ ਐਨਡੀਏ 'ਚ ਜੇ ਨੋਨ ਮੈਡੀਕਲ ਨਾਲ ਪਲੱਸ ਵਨ ਟੂ ਕੀਤੀ ਹੈ ਤਾਂ ਫਿਰ ਨੇਵੀ ਅਤੇ ਏਅਰ ਫੋਰਸ 'ਚ ਵੀ ਐਲੀਜੀਬਲ ਹੈ ਜੀ ਜੀ ਇੱਦਾਂ ਹੀ ਲੜਕੀਆਂ ਲਈ ਪਲੱਸ ਵਨ ਟੂ ਜੇ ਮੈਡੀਕਲ ਨਾਲ ਕੀਤੀ ਹੈ ਜਾਂ ਪਲੱਸ ਟੂ ਕਰ ਰਹੀ ਆ ਜਾਂ ਪਲੱਸ ਟੂ ਪਾਸ ਕਰ ਚੁੱਕੀ ਹੈ ਪਾਸ ਆਊਟ ਆ ਜੀ ਉਹ ਲੜਕੀਆਂ ਲਈ ਮਿਲਟਰੀ ਨਰਸਿੰਗ ਸਰਵਿਸ ਦੀ ਤਿਆਰੀ ਕਰਵਾਈ ਜਾਂਦੀ ਹੈ ਜੀ ਇਹਦਾ ਕੋਈ ਜਿਹੜੀ ਤੁਹਾਡੀ ਟ੍ਰੇਨਿੰਗ ਕਰਾਉਣੀ ਹੈ ਉਹਦਾ ਟਾਈਮ ਲਿਮਿਟ ਵੀ ਹੈ ਕਿ 6 ਮਹੀਨੇ ਦੀ ਸਾਲ ਦੀ 2 ਮਹੀਨੇ ਦੀ ਮਹੀਨੇ ਦੀ ਜਿਹੜੀ ਤਾਂ ਐਨਡੀਏ ਦੀ ਹੈ ਜੀ ਉਹ 2 ਸਾਲ ਦੀ ਟ੍ਰੇਨਿੰਗ ਹੈ ਜਿਹੜੀ ਐਮਐਨਐਸ ਦੀ ਹੈ ਉਹ ਵੀ 2 ਸਾਲ ਦੀ ਟ੍ਰੇਨਿੰਗ ਹੈ ਜੀ ਜਿਹੜੀ ਸਿਪਾਹੀ ਪੱਧਰ ਦੇ ਹੈ ਜੀ ਉਹ ਕੈਂਪ ਆ ਪਰ ਮੰਥ ਦੇ ਹਿਸਾਬ ਨਾਲ ਚੱਲਦਾ ਜੀ ਕੋਈ ਬੱਚਾ 1 ਮਹੀਨੇ ਲਈ ਆਉਂਦਾ ਕੋਈ 2 ਲਾ ਜਾਂਦਾ ਕੋਈ 3 ਕੋਈ 4 ਜਦੋਂ ਤੱਕ ਉਹਨਾਂ ਦੀ ਲਿਖਤੀ ਪ੍ਰੀਖਿਆ ਨਹੀਂ ਹੁੰਦੀ ਉਹਨਾਂ 'ਚ ਲਿਖਤੀ ਦੀ ਤਿਆਰੀ ਵੀ ਚੱਲਦੀ ਹੈ ਨਾਲ ਸਰੀਰਕ ਵੀ ਚੱਲਦੀ ਹੈ ਜਦੋਂ ਲਿਖਤੀ ਪੇਪਰ ਹੋ ਜਾਂਦਾ ਜੀ ਉਸ ਤੋਂ ਬਾਅਦ ਇਕੱਲੀ ਫਿਜ਼ੀਕਲ ਟ੍ਰੇਨਿੰਗ ਰਹਿ ਜਾਂਦੀ ਹੈ ਬੱਚੇ ਫਿਜ਼ੀਕਲ ਟ੍ਰੇਨਿੰਗ ਕੰਟੀਨਿਊ ਕਰਦੇ ਰਹਿੰਦੇ ਆ ਜਦੋਂ ਉਹਨਾਂ ਦਾ ਸਾਰਾ ਪ੍ਰੋਸੈਸ ਪੂਰਾ ਹੋ ਜਾਂਦਾ ਉਦੋਂ ਤੱਕ ਬੱਚੇ ਚਲੇ ਜਾਂਦੇ ਆ
खुश हो जी, तुसी काफ़ी लंबे समय तो जिहड़े विद्यक अदारे नाल जुड़े हुए आ, विद्यक अदारे चला रहे, उन्हां दा प्रबंध देख रहे हो, उस दे नाल तुसी पोलिटिक्स भी सरगर्म रहे हो ते हुण भी पोलिटिक्स च सरगर्म हो। जिहड़ी पंजाब दी एजुकेशन पॉलिसी है जां एजुकेशन सिस्टम है, आम तौर पर उहदे ते टीका टिप्पणी हुंदी रहिंदी है, उंगल उठदी है पंजाब दे जिहड़े एजुकेशन सिस्टम ते कि एजुकेशन दा जिहड़ा ग्राफ आ उह गिरदा जा रहा है, तुसी इस नूं किस नज़रिए नाल देखदे हो? ਜੀ ਬਾਈ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜਿਹੜੀ ਹੁਣ ਵਰਤਮਾਨ ਸਰਕਾਰ ਚੱਲ ਰਹੀ ਹੈ ਜੀ, ਇਹਨਾਂ ਨੇ ਸਮਾਰਟ ਸਕੂਲਾਂ ਦੇ ਨਾਂ 'ਤੇ ਇੱਕ ਪ੍ਰੋਗਰਾਮ ਲੈ ਕੇ ਆਉਂਦਾ ਪੂਰੇ ਪੰਜਾਬ 'ਚ ਜੀ, ਪਰ ਉਹ ਸਮਾਰਟ ਸਕੂਲ 'ਚ ਇਹਨਾਂ ਨੇ ਦਿੱਤਾ ਕਿ ਇਹਨਾਂ ਨੇ ਮੇਨ ਜਿਹੜੀ ਉਹਨਾਂ ਦੀ ਮੇਨ ਗੇਟ ਵਾਲੀ ਕੰਧ ਆ ਉਹ ਰੰਗ ਕਰਤੀ, ਕਮਰੇ ਰੰਗ ਕਰਤੇ, ਪੇਂਟ ਕਰਤੇ ਜੀ। ਇਹ ਪੇਂਟ ਕਰਨ ਨੂੰ ਸਮਾਰਟ ਸਕੂਲ ਕਿਹਾ ਇਹਨਾਂ ਨੇ ਜੀ। ਜਿਹੜਾ ਅਧਿਆਪਕ ਭਰਤੀ ਕਰਦੇ ਸੀ, ਜਿਹੜੀਆਂ ਪੋਸਟਾਂ ਖਾਲੀ ਸੀ, ਨਾ ਤਾਂ ਇਹਨਾਂ ਨੇ ਉਹ ਪੂਰੀਆਂ ਕੀਤੀਆਂ ਜੀ, ਨਾ ਵਿੱਚ ਬੱਚਿਆਂ ਨੂੰ ਉਹ ਵਿਦਿਅਕ ਢਾਂਚਾ ਪੂਰਾ ਦੇ ਸਕਿਆ। ਜਿਵੇਂ ਆਹ ਕਰੋਨਾ ਸਿਸਟਮ ਦੇ ਵਿੱਚ ਚੱਲਦਿਆਂ ਸਰਕਾਰੀ ਸਕੂਲਾਂ ਨੇ ਇੱਕ ਸਿਸਟਮ ਬਣਾ ਲਿਆ ਵੀ ਆਪੋ ਆਪਦੇ ਆਪ ਬੱਚੇ ਫੈਚ ਕਰ ਸਕਦੇ ਸੀ, ਪੇਰੈਂਟਸ ਨੂੰ ਅਥਾਰਟੀ ਦੇਤੀ ਕਿ ਵੀ ਕੋਈ ਵੀ ਇੱਕ ਆਪਦੇ ਵੱਲੋਂ ਬਿਆਨ ਦੇਣ ਜਿਹਨੂੰ ਸਵੈ ਘੋਸ਼ਣਾ ਕਹਿੰਦੇ ਵੀ ਅਸੀਂ ਬੱਚਾ ਸਰਕਾਰੀ ਸਕੂਲ 'ਚ ਲਾਉਣਾ ਚਾਹੁੰਦੇ ਹਾਂ, ਤਾਂ ਕਿਸੇ ਵੀ ਸਕੂਲ 'ਚੋਂ ਸਰਟੀਫਿਕੇਟ ਕਟਵਾ ਕੇ ਲਿਆਉਣ ਦੀ ਲੋੜ ਨਹੀਂ, ਬੱਚੇ ਆਟੋਮੈਟਿਕਲੀ ਆਪ ਫੈਚ ਕਰਕੇ ਆਪਦੇ ਕੋਲ ਦਾਖਲ ਕਰ ਲਏ। ਪਰ ਹੁਣ ਕੋਰਟ ਦੇ ਥਰੂ ਉਹ ਫੈਸਲਾ ਹੋ ਚੁੱਕਿਆ ਵੀ ਕੋਈ ਵੀ ਬੱਚੇ ਨੇ ਕਿਸੇ ਵੀ ਸਕੂਲ ਚੋਂ ਹਟ ਕੇ ਦੂਜੇ ਸਕੂਲ 'ਚ ਜਾਣਾ ਤਾਂ ਸਰਟੀਫਿਕੇਟ ਕਟਵਾ ਕੇ ਹੀ ਜਾ ਸਕਦਾ ਜੀ, ਬਿਨਾਂ ਸਰਟੀਫਿਕੇਟ ਕੱਟੇ ਨਹੀਂ। ਪਰ ਉਹਦਾ ਨੁਕਸਾਨ ਕੀ ਹੋਇਆ ਜੀ, ਹੁਣ ਜਦੋਂ ਕਰੋਨਾ ਸਿਸਟਮ ਤੋਂ ਬਾਅਦ ਸਕੂਲ ਹੁਣ ਖੁੱਲ੍ਹਣੇ ਸ਼ੁਰੂ ਕੀਤੇ 2 ਅਗਸਤ ਤੋਂ ਜੀ, ਕੁਛ 26 ਜੁਲਾਈ ਤੋਂ ਜੀ, ਹੁਣ ਇਹਨਾਂ ਕੋਲ ਬੱਚਿਆਂ ਨੂੰ ਬਿਠਾਉਣ ਲਈ ਹੀ ਪ੍ਰਬੰਧ ਨਹੀਂ, ਇੱਕ ਕਲਾਸ 'ਚ 86-86 ਬੱਚੇ ਇਹਨਾਂ ਕੋਲ ਦਾਖਲ ਕੀਤੇ ਹੋਏ ਜੀ। ਫਿਰ ਇਹਨਾਂ ਨੇ ਆਪਦਾ ਪੜਦਾ ਕੱਜਣ ਦੇ ਲਈ ਇਹਨਾਂ ਨੇ ਕੀ ਕੀਤਾ ਵੀ 2 ਦਿਨ ਜਿਹੜੀਆਂ ਕਲਾਸਾਂ ਲੱਗਣਗੀਆਂ ਸਕੂਲਾਂ ਦੀਆਂ ਜੀ, ਪਹਿਲੀ ਤੋਂ ਲੈ ਕੇ 9ਵੀਂ ਤੱਕ, 11ਵੀਂ ਤੇ 10ਵੀਂ ਤੇ 12ਵੀਂ ਬੋਰਡ ਦੀ ਕਲਾਸ 4 ਦਿਨ ਲੱਗੂਗੀ ਜੀ। ਇਹਨਾਂ ਕੋਲ ਬੈਠਣ ਲਈ ਪ੍ਰਬੰਧ ਨਹੀਂ, ਕੋਈ ਬੈਂਚਸ ਨਹੀਂ ਗੇ, ਨਾ ਹੀ ਇਹਨਾਂ ਕੋਲ ਅਧਿਆਪਕ ਪੂਰੇ ਆ ਜੀ। ਸਭ ਤੋਂ ਵੱਡੀ ਗੱਲ ਤਾਂ ਤੁਸੀਂ ਮੰਨ ਲਓ ਆਪਾਂ ਆਹ ਢਾਂਚੇ ਦੇ ਵਿੱਚ ਬੈਠੇ ਹਾਂ, ਤੁਹਾਡੇ ਸਟੂਡੀਓ ਦੇ ਵਿੱਚ ਬੈਠੇ ਹਾਂ, ਸਟੂਡੀਓ 'ਚ ਜਿੰਨਾ ਮਰਜ਼ੀ ਪ੍ਰਬੰਧ ਕਰ ਲਓ, ਜਿੰਨਾ ਚਿਰ ਇੰਟਰਵਿਊ ਦੀ ਕਵਰੇਜ ਕਰਨ ਵਾਲਾ ਬੰਦਾ ਕੈਮਰਾਮੈਨ ਹੈ ਨੀਗਾ, ਇੰਟਰਵਿਊ ਲੈਣ ਵਾਲਾ ਹੈ ਨਹੀਂ, ਇੰਟਰਵਿਊ ਦੇਣ ਵਾਲਾ ਹੈ ਨੀਗਾ, ਉਹਨਾਂ ਚਿਰ ਇੰਟਰਵਿਊ ਕਿਵੇਂ ਹੋਊਗੀ ਜੀ? ਜਦੋਂ ਅਧਿਆਪਕ ਪੜ੍ਹਾਉਣ ਵਾਲੇ ਨਹੀਂ, ਸਕੂਲਾਂ ਦੇ ਵਿੱਚ ਅਧਿਆਪਕ ਹੀ ਨਹੀਂ ਪੂਰੇ, ਤੇ ਉਹਦੀਆਂ ਕੰਧਾਂ ਰੰਗ ਕਰਨ ਦੇ ਨਾਲ ਤਾਂ ਸਮਾਰਟ ਸਕੂਲ ਨਹੀਂ ਬਣਨੇ ਜੀ। ਪਰ ਜਿੱਥੋਂ ਤੱਕ ਅਧਿਆਪਕਾਂ ਦਾ ਸਵਾਲ ਹੈ, ਖੁਸ਼ ਹੈ ਜੀ, ਜਿੰਨੇ ਵੀ ਪ੍ਰਾਈਵੇਟ ਸਕੂਲ ਨੇ ਉਹਨਾਂ 'ਚ ਮੈਕਸੀਮਮ ਸਟਾਫ ਹੈ ਜਿਹੜਾ ਅਨਕੁਆਲੀਫਾਈਡ ਹੈ, ਮਤਲਬ ਅਨਕੁਆਲੀਫਾਈਡ ਸਟਾਫ ਰੱਖਿਆ ਹੋਇਆ, ਘੱਟ ਤਨਖਾਹਾਂ 'ਤੇ ਰੱਖਿਆ ਹੋਇਆ। ਦੂਸਰੇ ਪਾਸੇ ਜਿਹੜੇ ਸਰਕਾਰੀ ਸਕੂਲ 'ਚ ਹੈ, ਭਾਵੇਂ ਘੱਟ ਹੈ ਪਰ ਉਹ ਕੁਆਲੀਫਾਈਡ ਸਟਾਫ ਹੈ, ਫੁੱਲ ਤਨਖਾਹਾਂ ਦਿੰਦੀਆਂ, ਫੈਸਿਲਿਟੀ ਹੈ, ਅਤੇ ਉਹਦਾ ਤਾਂ ਜੇ ਕੁਆਲੀਫਾਈਡ ਸਟਾਫ ਹੋਊਗਾ ਤਾਂ ਉਹ ਅਨਕੁਆਲੀਫਾਈਡ ਨਾਲ ਤੋਂ ਬੈਟਰ ਸੇਵਾਵਾਂ ਦੇਗਾ। ਬਾਈ ਜੀ ਦੇਖੋ, ਪਹਿਲੀ ਗੱਲ ਤਾਂ ਜਿਹੜਾ ਤੁਸੀਂ ਸਵਾਲ ਕੀਤਾ ਵੀ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਸਟਾਫ ਆ ਉਹਦੀ ਵਿੱਦਿਅਕ ਯੋਗਤਾ ਘੱਟ ਆ ਤੁਸੀਂ ਕਹਿਣਾ ਚਾਹੁੰਦੇ, ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਜੀ। ਉਹ ਸਮੇਂ ਗਏ ਬਾਈ ਜੀ, ਓਕੇ, ਹੁਣ ਤਾਂ ਸਾਰਾ ਰਿਕਾਰਡ ਨੈੱਟ 'ਤੇ ਚੜਿਆ ਹੋਇਆ ਜੀ। ਐਫੀਲੇਸ਼ਨ ਤਾਂ ਹੀ ਮਿਲਦੀ ਹੈ ਜੇ ਤੁਹਾਡੇ ਕੋਲ ਵੈਲ ਕੁਆਲੀਫਾਈਡ ਸਟਾਫ ਹੋਊਗਾ, ਨਾ ਹੀ ਤਨਖਾਹਾਂ ਕੋਈ ਘੱਟ ਦੇ ਸਕਦਾ, ਬੈਂਕ ਰਾਹੀਂ ਤਨਖਾਹ ਦੇਣੀ ਪੈਂਦੀ ਹੈ ਤੁਹਾਨੂੰ, ਕੁਆਲੀਫਾਈਡ ਸਟਾਫ ਰੱਖਣਾ ਪੈਂਦਾ। ਇਹ ਅੱਜ ਤੋਂ 20 ਸਾਲ ਪਹਿਲਾਂ ਦੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਕਰ ਰਹੇ ਹੋ ਵੀ ਸਟਾਫ ਘੱਟ ਪੜ੍ਹਿਆ ਲਿਖਿਆ ਹੁੰਦਾ ਸੀ, ਉਦੋਂ ਬੀਐਡ ਕਾਲਜਸ ਨਹੀਂ ਸੀਗੇ ਪੰਜਾਬ ਦੇ ਵਿੱਚ, ਬਹੁਤ ਘੱਟ ਟੀਚਰ ਬੀਐਡ ਮਿਲਦੇ ਸੀ, ਹੁਣ ਤਾਂ ਹਰ ਰੋਜ਼ ਡੇਲੀ ਐਪਲੀਕੇਸ਼ਨ ਆਉਂਦੀਆਂ, ਸਰਕਾਰ ਰੁਜ਼ਗਾਰ ਤਾਂ ਦਿੰਦੀ ਨਹੀਂ, ਫਿਰ ਲੋਕ ਕਿੱਧਰ ਜਾਣ, ਪ੍ਰਾਈਵੇਟ ਸਕੂਲਾਂ 'ਚ ਐਪਲੀਕੇਸ਼ਨਾਂ ਦੇਣ ਜਾਂਦੇ, ਐਮਏ ਬੀਐਡ ਆਮ ਹੀ ਆਉਂਦੇ ਨੇ, ਵੈਲ ਕੁਆਲੀਫਾਈਡ ਸਟਾਫ ਆ ਸਾਰੇ ਪ੍ਰਾਈਵੇਟ ਸਕੂਲਾਂ 'ਚ, ਜਿਹੜੀ ਐਫੀਲੇਸ਼ਨ ਹੈ ਜੀ ਉਹ ਇਸ ਸ਼ਰਤ ਦੇ ਆਧਾਰ 'ਤੇ ਮਿਲਦੀ ਹੈ ਵੀ ਐਸ ਐਸ ਯੋਗਤਾ ਵਾਲਾ ਅਧਿਆਪਕ ਤੁਸੀਂ ਰੱਖ ਸਕਦੇ, ਅਤੇ ਤਨਖਾਹ ਜਿਹੜੀ ਬੈਂਕ ਰਾਹੀਂ ਦੇਣੀ ਪੈਂਦੀ ਹੈ, ਹੁਣ ਉਹ ਸਿਸਟਮ ਨਹੀਂ ਰਹਿ ਗਿਆ। ਜਿਹੜੀ ਗੱਲ ਤੁਸੀਂ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੀ ਕਰਦੇ ਹੋ ਵੀ ਉਹ ਜੀ ਉੱਚ ਯੋਗਤਾ ਪ੍ਰਾਪਤ ਹੁੰਦਾ ਜੀ ਪਰ ਉਹਨਾਂ ਦੇ ਨਤੀਜੇ ਚੰਗੇ ਨਹੀਂ, ਉੱਚ ਅਧਿਆਪਕਾਂ ਦਾ ਕਸੂਰ ਨਹੀਂ ਗਾ ਬਾਈ, ਉਹ 'ਚ ਕਸੂਰ ਪ੍ਰਸ਼ਾਸਨ ਦਾ ਅਤੇ ਸਰਕਾਰ ਦਾ ਅਤੇ ਸਿਸਟਮ ਦਾ। ਇੱਕ ਸਕੂਲ ਦੇ ਵਿੱਚ 25 ਪੋਸਟਾਂ ਚਾਹੀਦੀਆਂ ਨੇ, ਪਹਿਲੀ ਗੱਲ ਤਾਂ ਉੱਥੇ ਪੋਸਟਾਂ ਹੀ 12 ਜਾਂ 13 ਪੁਰ ਨੇ, 12 ਜਾਂ 13 ਪੋਸਟਾਂ, 50% ਪੋਸਟਾਂ ਹੀ ਖਾਲੀ ਹੈ। ਜੇ ਉਹ 12 ਜਾਂ 13 ਅਧਿਆਪਕ ਆ ਉਹਨਾਂ ਨੂੰ ਪੜ੍ਹਾਉਣ ਦਾ ਤਾਂ ਕੰਮ ਹੀ ਨਹੀਂ ਕਰਨ ਦਿੰਦੇ ਜੀ, ਉਹਨਾਂ ਤੋਂ ਤਾਂ ਡਾਕ ਹੀ ਨਹੀਂ ਸੂਤ ਆਉਂਦੀ, ਵੱਖ ਵੱਖ ਤਰ੍ਹਾਂ ਦੇ ਸਰਕਾਰ ਦੇ ਵੱਖਰੇ ਕੰਮ ਦਿੱਤੇ ਗਏ ਆ। ਇੱਕ ਅਧਿਆਪਕ ਮੈਥ ਪੜ੍ਹਾਉਣ ਵਾਲਾ ਜੀ, ਜੇ ਉਹਨੂੰ ਪੂਰਾ ਸਮਾਂ ਮੈਥ ਪੜ੍ਹਾਉਣ ਲਈ ਨਹੀਂ ਦਿੱਤਾ ਜਾਂਦਾ ਕਲਾਸ ਦਾ, ਇੰਗਲਿਸ਼ ਪੜ੍ਹਾਉਣ ਵਾਲੇ ਨੂੰ ਪੂਰਾ ਸਮਾਂ ਨਹੀਂ ਦਿੱਤਾ ਜਾਂਦਾ, ਉਹ ਬੱਚਿਆਂ ਨੂੰ ਸਿਲੇਬਸ ਕਿਵੇਂ ਕਵਰ ਕਰੂ? ਉਹਦੇ 'ਚ ਸਰਕਾਰੀ ਸਕੂਲ ਦੇ ਅਧਿਆਪਕਾਂ ਦਾ ਕਸੂਰ ਨਹੀਂ ਗਾ ਜੀ, ਇਹ ਸਰਕਾਰ ਦਾ ਕਸੂਰ ਆ, ਸਰਕਾਰ ਦੇ ਸਿਸਟਮ ਦਾ ਕਸੂਰ ਆ। ਸਾਰੇ ਸਕੂਲਾਂ ਦੇ ਵਿੱਚ ਅਧਿਆਪਕ ਪੂਰੇ ਕਰਨ। ਦੂਸਰੀ ਗੱਲ, ਸਾਡੇ ਇੱਕ ਪੰਜਾਬ ਦੇ ਵਿੱਚ ਇੱਕ ਵੱਡਾ ਡਰਾਮਾ ਖੇਡਿਆ ਜਾਂਦਾ ਜੀ
जे फरीदकोट का अध्यापक आनू जान बुझ के मोगा मुकसर फिरोजपुर पटियाला दूर दूर उन्होंने बदलियां कर दी साल साल का अध्यापक आप दिन बदलियां सही थान पर कराने ही तुरे फिरते हैं जी। मैं एक साधारण तुहानू क्वेश्चन करदा सर निर्मल सिंह जी, मान लो तुसी किसी पिंड दे वसनीक हो, चहल पिंड दे हो जां साधा वाले दे हो, जे तुसी साधा वाले पिंड च ही पढ़ाओगे थोनू आपदे पिंड दी शर्म ना होगी, जे नतीजे माड़े आउणगे थोड़े पिंड दा सरपंच थोनू लंबा दऊ, नंबरदार लंबा दऊ, थोड़ा थोड़ा गवार्ड थोड़ी पत्ती दे लोक लंबा देणगे। जे अध्यापकां नू पहले आधार ते उहनां दे एरिए च नियुक्त कर दिता जावे नाले तां नतीजे चंगे आउणगे, नाले वेस्ट ऑफ टाइम वेस्ट ऑफ मनी जिहड़ा इन्ना तेल फूकिया जा रिहा पंजाब च, इन्ने एक्सीडेंट हुंदे आ, वेखो किड्डे अध्यापक धुंद च सियालां च एक्सीडेंट ही मारे जांदे, जे उन्हां नूं लोकल पद्धर ते नियुक्त कीता जावे एक्सीडेंट भी खत्म होणगे, सही समय ते उह स्कूल पहुंचणगे, बच्चिआं नूं पढ़ाउणगे। लोकल आपां नूं भाईचारे की किन्नी शर्म हुंदी है, जे लोकल अध्यापक आपदे पिंड च पढ़ा रहा ते नतीजे ज्यादा वधिया आउणगे। ਇਹ ਸਾਰਾ ਸਿਸਟਮ ਸਰਕਾਰ ਦਾ ਤੇ ਪ੍ਰਸ਼ਾਸਨਿਕ ਪੱਧਰ ਤੇ ਉਲਝਾਇਆ ਪਿਆ ਤਾਂ ਜੀ ਜੀ। ਪਰ ਕੁਛ ਜਿਹੜੇ ਵਿਦਿਅਕ ਮਾਹਰ ਨੇ ਉਹਨਾਂ ਦਾ ਵਿਚਾਰ ਇਹ ਵੀ ਹੁੰਦਾ ਜਿਹੜੀਆਂ ਪੋਸਟਾਂ ਬਾਰੇ, ਜਿਹੜੀਆਂ ਟੀਚਰਾਂ ਦੀਆਂ ਪੋਸਟਾਂ ਜਿਵੇਂ ਤੁਸੀਂ ਕਿਹਾ ਵੀ ਖਾਲੀ ਰਹਿੰਦੀਆਂ, ਕਿ ਅੱਜ ਕੱਲ੍ਹ ਜਿਹੜੇ ਬਹੁਤੇ ਸਕੂਲ ਆ ਸਕੂਲਾਂ 'ਚ ਜਿਹੜੇ ਵਿਦਿਆਰਥੀਆਂ ਦੀ ਗਿਣਤੀ ਘੱਟ ਹੈ, ਪੋਸਟਾਂ ਪਹਿਲਾਂ ਦੇ ਮੁਤਾਬਕ ਯਾਨੀ ਸਰਕਾਰਾਂ ਨੇ ਜਿਵੇਂ ਅਲੋਟ ਕੀਤੀਆਂ ਹੋਈਆਂ ਪੋਸਟਾਂ ਵਧਾਈਆਂ ਹੋਈਆਂ, ਪਰ ਜਿਹੜੇ ਵਿਦਿਆਰਥੀਆਂ ਮੁਤਾਬਕ ਸਫੀਸ਼ੀਐਂਟ ਕਹਿ ਸਕਦੇ ਆਪਾਂ ਪੋਸਟ ਬਹੁਤੇ ਸਕੂਲ? ਨਹੀਂ ਬਾਈ ਜੀ, ਤੁਸੀਂ ਚੈੱਕ ਕਰਾ ਲਓ, ਰਿਕਾਰਡ ਕੱਢ ਲਓ ਜੀ, ਤੁਸੀਂ ਕਿਸੇ ਸਕੂਲ ਦਾ ਰਿਕਾਰਡ ਕੱਢ ਲਓ, ਤੁਸੀਂ ਲਿਆਓ ਤਾਂ ਸਹੀ ਨਾ ਜੀ। ਜਿਹੜੇ ਵੇਖੋ, ਇੱਕ ਹੁੰਦਾ ਫੀਲਡ ਦੇ ਵਿੱਚ ਜਾ ਕੇ ਗੱਲ ਕਰਨੀ, ਇੱਕ ਦਫ਼ਤਰ 'ਚ ਬੈਠ ਕੇ ਗੱਲ ਕਰਨੀ, ਬੰਦ ਕਮਰਿਆਂ 'ਚ ਏਸੀ ਕਮਰਿਆਂ 'ਚ ਬਹਿ ਕੇ ਨੀਤੀਆਂ ਘੜ ਦਿੱਤੀਆਂ ਜਾਂਦੀਆਂ ਜਿੰਨਾ ਚਿਰ ਤੁਸੀਂ ਫੀਲਡ 'ਚ ਨਹੀਂ ਜਾਂਦੇ ਉਹਨਾਂ ਚਿਰ ਪਤਾ। ਹੁਣ ਅਧਿਆਪਕਾਂ ਨੂੰ ਡਿਊਟੀ ਲਾਤੀ ਵੀ ਆ ਬੱਚੇ ਦਾਖਲ ਕਰੋ ਜੀ, ਕੁਆਲਿਟੀ ਨਹੀਂ ਵਧਾਈ, ਕੁਆਂਟਿਟੀ ਵਧਾਤੀ, ਕੁਆਂਟਿਟੀ ਦੀ ਤਾਂ ਪ੍ਰੋਬਲਮ ਹੀ ਨਹੀਂ ਜੀ, ਸਰਕਾਰੀ ਸਕੂਲਾਂ 'ਚ ਕੁਆਂਟਿਟੀ ਦੀ ਕੀ ਪ੍ਰੋਬਲਮ ਹੈ, ਜਿੱਥੇ ਫੀਸ ਨਹੀਂ ਲਈ ਜਾਣੀ, ਬੈਗ ਫ੍ਰੀ ਦਿੱਤੇ ਜਾਣੇ ਆ, ਕਿਤਾਬਾਂ ਫ੍ਰੀ ਦਿੱਤੀਆਂ ਜਾਣੀਆਂ, ਸਾਈਕਲ ਦਿੱਤੇ ਜਾਣੇ ਆ, ਮਿਡ ਡੇ ਮੀਲ ਦਾ ਖਾਣਾ ਦਿੱਤਾ ਜਾਣਾ, ਉੱਥੇ ਤਾਂ ਬੱਚੇ ਆਟੋਮੈਟਿਕ ਹੀ ਵੱਧ ਜਾਣੇ ਆ। ਪ੍ਰਾਈਵੇਟ ਸਕੂਲਾਂ ਨਾਲੋਂ ਸੰਖਿਆ ਤਾਂ ਸਰਕਾਰੀ ਸਕੂਲਾਂ ਦੀ ਵੈਸੇ ਹੀ ਬੱਚਿਆਂ ਦੀ ਵੱਧ ਸਕਦੀ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ ਨੇ ਫੀਸਾਂ ਲੈਣੀਆਂ, ਹਰ ਗੱਲ ਦਾ ਤੁਹਾਨੂੰ ਪੇ ਕਰਨਾ ਪੈਣਾ, ਸਰਕਾਰੀ ਸਕੂਲ ਨੇ ਹਰ ਗੱਲ ਤੁਹਾਨੂੰ ਸਹਿਯੋਗ ਦੇਣਾ। ਉੱਥੇ ਗਿਣਤੀ ਇਕੱਲੇ ਵਧਾਉਣ ਵੱਲ ਧਿਆਨ ਦਿੱਤਾ ਗਿਆ, ਪ੍ਰਬੰਧ ਨੂੰ ਵਧੀਆ ਢੰਗ ਨਾਲ ਕਰਨ ਵੱਲ ਧਿਆਨ ਨਹੀਂ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਮੰਨ ਲਓ ਇੱਕ ਜ਼ਿਲ੍ਹਾ ਸਿੱਖਿਆ ਅਫਸਰ ਆ, ਉਹਨੇ ਜ਼ਿਲ੍ਹੇ ਦਾ ਪ੍ਰਬੰਧ ਦੇਖਣਾ ਜੀ, ਜ਼ਿਲ੍ਹਾ ਸਿੱਖਿਆ ਅਫਸਰ ਦੀ ਰਿਹਾਇਸ਼ ਮੁਕਤਸਰ ਆ, ਦੋ ਜ਼ਿਲ੍ਹੇ ਉਹਨੂੰ ਦੇ ਦਿੱਤੇ ਜਾਂਦੇ ਆ, ਵੀ ਫਿਰੋਜ਼ਪੁਰ ਜ਼ਿਲ੍ਹੇ ਦਾ ਵੀ ਤੂੰ ਜ਼ਿਲ੍ਹਾ ਸਿੱਖਿਆ ਅਫਸਰ ਆ ਤੇ ਮੋਗੇ ਜ਼ਿਲ੍ਹੇ ਦਾ ਵੀ ਤੂੰ ਜ਼ਿਲ੍ਹਾ ਸਿੱਖਿਆ ਅਫਸਰ। ਹੁਣ ਮੈਨੂੰ ਦੱਸੋ, ਪਹਿਲਾਂ ਮੁਕਤਸਰ ਤੋਂ ਉਹ ਫਿਰੋਜ਼ਪੁਰ ਜ਼ਿਲ੍ਹੇ ਨੂੰ ਕਿਵੇਂ ਕਵਰ ਕਰੂਗਾ ਤੇ ਫਿਰ ਮੋਗੇ ਨੂੰ ਕਿਵੇਂ ਕਰੂਗਾ? ਇਹਨਾਂ ਕੋਲ ਜ਼ਿਲ੍ਹਾ ਸਿੱਖਿਆ ਅਫਸਰ ਹੀ ਨਹੀਂ ਪੂਰੇ, ਤੁਸੀਂ ਅਧਿਆਪਕਾਂ ਦੀ ਗੱਲ ਕਰਦੇ ਜੀ, ਇੱਕ ਇੱਕ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਦੋ ਦੋ ਤਿੰਨ ਤਿੰਨ ਤਾਂ ਜ਼ਿਲ੍ਹੇ ਦਿੱਤੇ ਪਏ। ਅੱਛਾ, ਇੱਦਾਂ ਇਹ ਤਾਂ ਹੋ ਗਈ ਅਧਿਆਪਕਾਂ ਦੀ ਅਤੇ ਸਟਾਫ ਦੀ ਗੱਲ, ਉਸ ਤੋਂ ਅੱਗੇ ਆਪਾਂ ਇਹ ਥੋੜ੍ਹੇ ਸਿਲੇਬਸ 'ਤੇ, ਕਿਉਂਕਿ ਸਿਲੇਬਸ ਤਾਂ ਸਾਰੇ ਜਿਹੜੇ ਸਕੂਲ ਆ ਪ੍ਰਾਈਵੇਟ ਸਕੂਲਾਂ ਦਾ ਅਤੇ ਸਰਕਾਰੀ ਸਕੂਲਾਂ ਦਾ ਇੱਕੋ ਹੀ ਹੈ, ਅਤੇ ਸਿਲੇਬਸ 'ਤੇ ਵੀ ਉਂਗਲ ਉੱਠਦੀ ਰਹਿੰਦੀ ਹੈ ਕਿ ਪਿਛਲੇ ਜਿਹੜੇ ਆਪਾਂ 50-60-70 ਸਾਲ ਦੀ ਗੱਲ ਕਰੀਏ ਪਿਛਲੇ, ਅਤੇ ਹੁਣ ਜਿਵੇਂ ਜਿਵੇਂ ਟੈਕਨੋਲੋਜੀ ਐਡਵਾਂਸ ਹੋਈ ਹੈ, ਜਿਹੜੇ ਸਿਲੇਬਸ ਹੈ ਸਾਡੇ ਐਜੂਕੇਸ਼ਨ ਦੇ, ਉਹਦਾ ਜਿਹੜਾ ਮਕਸਦ ਹੈ, ਮਕਸਦ ਚੇਂਜ ਹੁੰਦਾ ਜਾਂਦਾ ਕਿ ਸਟੂਡੈਂਟ ਨੂੰ ਇੱਕ ਵਧੀਆ ਇਨਸਾਨ ਬਣਾਉਣ ਦੀ ਜਗ੍ਹਾ ਬਜਾਏ ਉਹਨਾਂ ਨੂੰ ਜਿਹੜੇ ਅੱਜ ਕੱਲ੍ਹ ਦੇ ਸਿਲੇਬਸ ਆ ਉਹ ਜ਼ਿਆਦਾ ਮਸ਼ੀਨ ਬਣਾ ਰਹੇ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਬਾਈ ਜੀ, ਉਹਦੇ 'ਚ ਗੱਲ ਸਭ ਤੋਂ ਵੱਡੀ ਹੈ ਵੀ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਪ੍ਰੈਕਟੀਕਲੀ ਜੇ ਬੱਚਾ ਕੰਮ ਕਰੂਗਾ ਤਾਂ ਫੀਲਡ ਦੇ ਵਿੱਚ ਆਪਦੇ ਪੈਰਾਂ ਤੇ ਖੜਾ ਹੋ ਜਾਊਗਾ, ਕਿਉਂਕਿ ਸਰਕਾਰ ਬੇਸ਼ੱਕ ਆ ਜਿਹੜੀ ਵਰਤਮਾਨ ਸਰਕਾਰ ਚੱਲ ਰਹੀ ਨੇ ਕਹਤਾ ਵੀ ਘਰ ਘਰ ਨੌਕਰੀ ਦੇਵਾਂਗੇ, ਤੇ ਤੁਹਾਨੂੰ ਪਤਾ ਹੀ ਹੈ ਘਰ ਘਰ ਨੌਕਰੀ ਕਿੰਨੀ ਕਿਹਨੇ ਦਿੱਤੀ ਹੈ ਤੇ ਕਿੰਨੀ ਕਿ ਦੇ ਸਕਦੀ ਹੈ। ਜਿਹੜਾ ਇਹ ਵਿਦਿਆ ਸ਼ਾਸਤਰੀਆਂ ਦਾ ਵਿਸ਼ਾ, ਇਹ ਵਾਕਿਆ ਹੀ ਜਿਹੜਾ ਵਰਤਮਾਨ ਸਮੇਂ ਦਾ ਜਿਹੜਾ ਸਿਲੇਬਸ ਆ ਉਹ ਬੱਚਿਆਂ ਦੇ ਹਾਣ ਦਾ ਨਹੀਂ ਤੇ ਬਾਕੀ ਦੇਸ਼ਾਂ ਦੇ ਮੁਕਾਬਲੇ ਦਾ ਨਹੀਂ, ਇਹਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਪਰ ਪਹਿਲਾਂ ਢਾਂਚੇ ਨੂੰ ਵੀ ਠੀਕ ਕਰਨ, ਹਰ ਪੱਖ ਦੇ ਵਿੱਚ ਹੀ ਕਮੀ ਹੈ ਜੀ, ਇਹ ਸਿਰਫ ਇੱਕੋ ਹੀ ਸਿਸਟਮ ਆ ਵੀ ਹਰ ਗੱਲ ਨੂੰ ਉਹ ਇੱਕੋ ਹੀ ਐਨਕ ਨਾਲ ਦੇਖਦੇ ਆ ਸਿਰਫ ਰਾਜਨੀਤਿਕ ਪੱਖ ਤੋਂ, ਸਾਰਾ ਕੁਛ ਰਾਜਨੀਤਿਕ ਪੱਖ ਤੋਂ ਦੇਖ ਕੇ ਨਹੀਂ ਕਰਨਾ ਚਾਹੀਦਾ। ਵੇਖੋ ਇਹਦੇ 'ਚ ਸਮਾਜ ਦਾ ਭਲਾ, ਜੇ ਸਾਡਾ ਸਮਾਜ ਪੂਰੇ ਤੌਰ 'ਤੇ ਮਜ਼ਬੂਤ ਹੋਊਗਾ, ਸਾਡਾ ਵਿਦਿਆਰਥੀ ਵਰਗ ਮਜ਼ਬੂਤ ਹੋਊਗਾ, ਸਾਡਾ ਐਜੂਕੇਸ਼ਨ ਸਿਸਟਮ ਠੀਕ ਹੋਊਗਾ ਤੇ ਦੇਸ਼ ਤਰੱਕੀ ਕਰੂ, ਸਟੇਟ ਤਰੱਕੀ ਕਰੂ। ਪਰ ਹਰ ਗੱਲ ਨੂੰ, ਹਰ ਡਿਵੈਲਪਮੈਂਟ ਨੂੰ, ਹਰ ਮੁੱਦੇ ਨੂੰ ਸਿਰਫ ਰਾਜਨੀਤਿਕ ਪੱਧਰ 'ਤੇ ਦੇਖਣਾ ਹੈ ਵੀ ਸਾਨੂੰ ਰਾਜਨੀਤਿਕ ਲਾਹਾ ਕਿੰਨਾ ਮਿਲੂਗਾ, ਇਹ ਸਭ ਤੋਂ ਮਾੜੀ ਗੱਲ ਹੈ। ਪਰ ਇਹ ਗੱਲ ਤਾਂ ਇਕੱਲੇ ਤੁਸੀਂ ਸਰਕਾਰੀ ਸਕੂਲਾਂ ਦੀ ਕਰ ਰਹੇ ਹੋ, ਜਦਕਿ ਮੈਨੂੰ ਲੱਗਦਾ ਕਿ ਤੁਹਾਨੂੰ ਜ਼ਿਆਦਾ ਪਤਾ ਹੋਵੇਗਾ, ਜਿਹੜੇ ਆਮ ਮਿਡੋਕਰ ਫੈਮਿਲੀ ਹੈ ਉਹ 'ਚੋਂ 80% ਜਿਹੜੇ ਬੱਚੇ ਉਹ ਤਾਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੈ। ਬਾਈ ਜੀ, ਮਿਡਲ ਫੈਮਿਲੀਆਂ ਦੇ ਬੱਚੇ 80% ਪ੍ਰਾਈਵੇਟ ਸਕੂਲਾਂ 'ਚ ਨਹੀਂ ਪੜ੍ਹਦੇ ਗੇ,
ਜਿਹੜਾ ਪ੍ਰਾਈਵੇਟ ਸਕੂਲ ਆ, ਪ੍ਰਾਈਵੇਟ ਸਕੂਲ ਤੇ ਵੀ ਤਾਂ ਨਿਯਮ ਸਰਕਾਰ ਦੇ ਲਾਗੂ ਹੁੰਦੇ ਆ ਨਾ। ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਐਫੀਲੀਏਸ਼ਨ ਲੈਣੀ ਆ, ਤੁਸੀਂ ਪਹਿਲੀ ਤੋਂ ਲੈ ਕੇ 12ਵੀਂ ਤੱਕ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਬੁੱਕਸ ਤੁਹਾਨੂੰ ਲਾਉਣੀਆਂ ਪੈਂਦੀਆਂ, ਉਹਨਾਂ ਦੇ ਸਿਸਟਮ ਮੁਤਾਬਕ ਪੇਪਰ ਲੈਣੇ ਪੈਂਦੇ, ਉਹਨਾਂ ਦੇ ਸਿਸਟਮ ਮੁਤਾਬਕ ਹੀ ਚੱਲਣਾ ਪੈਂਦਾ, ਆਪਦੀ ਮਰਜ਼ੀ ਨਹੀਂ ਤੁਸੀਂ ਕਰ ਸਕਦੇ। ਪਰ ਉੱਥੇ ਤਾਂ ਸਟਾਫ ਜਿਹੜੀਆਂ ਸਾਰੀਆਂ ਸਹੂਲਤਾਂ ਦੇਣੀਆਂ ਉਹ ਪ੍ਰਾਈਵੇਟ ਸਕੂਲ ਦੇ ਮਾਲਕਾਂ ਨੇ ਦੇਣੀਆਂ, ਉੱਥੇ ਸਰਕਾਰ ਨੇ ਦਿੰਦੇ ਨੇ। ਸਰਕਾਰ ਨੇ ਤਾਂ ਰੂਲ ਬਣਾਤੇ, ਉਹੀ ਸਰਕਾਰੀ ਸਕੂਲਾਂ ਦਾ ਹੀ ਰੂਲ ਹੈ, ਉਹੀ ਪ੍ਰਾਈਵੇਟ ਸਕੂਲਾਂ ਦਾ ਹੀ ਰੂਲ ਹੈ। ਤੇ ਤਾਂਹੀਓ ਤਾਂ ਲੋਕ ਪ੍ਰਾਈਵੇਟ ਸਕੂਲ ਨੂੰ ਜ਼ਿਆਦਾ ਮਹੱਤਵ ਦਿੰਦੇ ਆ ਜੀ। ਜੀ ਜੇ ਉੱਥੇ ਸਹੂਲਤਾਂ ਵੱਧ ਨੇ, ਜੀ ਨਿਯਮ ਉਹੀ ਨੇ, ਉਹੀ ਲਾਗੂ ਹੁੰਦੇ ਆ ਪ੍ਰਾਈਵੇਟ ਸਕੂਲ ਤੇ, ਉਹੀ ਸਰਕਾਰੀ ਤੇ ਹੁੰਦੇ ਆ। ਫਿਰ ਪਰ ਪ੍ਰਾਈਵੇਟ ਵਾਲੇ ਉਹਨੂੰ ਲਾਗੂ ਕਰ ਲੈਂਦੇ ਆ ਤੇ ਲੋਕ ਉਹਨਾਂ ਨਾਲ ਵੱਧ ਖਿੱਚੇ ਜਾਂਦੇ। ਫਿਰ ਵਿਦਿਆ ਦਾ ਪੱਧਰ ਤਾਂ ਉੱਚਾ ਹੋਣਾ ਚਾਹੀਦਾ, ਡਾਊਨ ਨਹੀਂ ਹੋਣਾ ਚਾਹੀਦਾ। ਬਈ ਜੀ ਵਿਦਿਆ ਦਾ ਪੱਧਰ ਇਦਾਂ ਨਾ, ਸਰਕਾਰ ਦਾ ਕੀ ਸਿਸਟਮ ਆ, ਇੱਕ ਪਾਸੇ ਪ੍ਰਾਈਵੇਟ ਸਕੂਲਾਂ ਨੂੰ ਦਬਾ ਰਹੀ ਆ ਜੀ, ਕਿੰਨੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਹੋਇਆ ਪ੍ਰਾਈਵੇਟ ਸਕੂਲਾਂ ਨੇ ਜੀ। ਤੁਸੀਂ ਦੇਖੋ ਜਿਨ੍ਹਾਂ ਨੂੰ ਸਰਕਾਰ ਰੋਜ਼ਗਾਰ ਨਹੀਂ ਦੇ ਸਕੀ ਜੀ, ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਨੇ ਦਿੱਤਾ ਜੀ। ਸਾਡੇ ਤੋਂ ਹੀ ਲਾ ਲਓ, ਅਸੀਂ ਅਧਿਆਪਕ ਵਰਗ ਚੋਂ ਸਟਾਰਟ ਹੋਏ, ਸਾਨੂੰ ਸਰਕਾਰ ਨੇ ਨੌਕਰੀਆਂ ਨਹੀਂ ਦਿੱਤੀਆਂ, ਅਸੀਂ ਸਕੂਲ ਲਾਈਨ 'ਚ ਆ ਗਏ, ਅਸੀਂ ਸਕੂਲ ਲਾਈਨ 'ਚ ਆਏ, ਕਿੰਨੇ ਜਣਿਆਂ ਨੂੰ ਰੋਜ਼ਗਾਰ ਮਿਲਿਆ ਜੀ। ਸਰਕਾਰ ਦਾ ਕੀ ਸਿਸਟਮ ਆ, ਪ੍ਰਾਈਵੇਟ ਸਕੂਲਾਂ ਨੂੰ ਦਬਾ ਕੇ ਚੱਲ ਰਹੀ ਹੈ। ਆਹ ਪਿਛਲੇ 5 ਸਾਲ ਦੇ ਵਿੱਚ ਤਾਂ ਸਰਕਾਰ ਨੇ ਇੱਕੋ ਏਜੰਡਾ ਰੱਖਿਆ ਵੀ ਪ੍ਰਾਈਵੇਟ ਸਕੂਲ ਕਿਵੇਂ ਖਤਮ ਕਰ ਜੀ। ਅਤੇ ਦੂਸਰਾ ਆਪਣਾ ਟਾਈਮ ਵੀ ਘੱਟ ਰਹਿ ਗਿਆ, ਇੱਕ ਗੱਲ ਦੱਸੋ ਕਿ ਜਿਹੜੇ ਸਰਕਾਰੀ ਸਕੂਲ ਆ, ਸਰਕਾਰੀ ਸਕੂਲਾਂ 'ਚ ਅਸੀਂ ਵੀ ਆਪਾਂ ਸਰਕਾਰੀ ਸਕੂਲਾਂ 'ਚ ਪੜ੍ਹੇ ਹੋ, ਤੁਸੀਂ ਵੀ ਮੇਰੇ ਖਿਆਲ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਹੋ, ਬਹੁਤ ਜਿਹੜੇ ਔਫਿਸਰ ਲੈਵਲ ਦੇ ਜਿਹੜੇ ਪੋਲੀਟੀਸ਼ੀਅਨ ਨੇ ਉਹ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਗਏ, ਉਹਨਾਂ 'ਚ ਕੰਪੈਰੇਟਿਵਲੀ ਮੋਰਲ ਵੈਲਿਊ ਆ ਜਿਹੜੀ ਨੈਤਿਕਤਾ ਹੈ ਉਹ ਵੱਧ ਹੈ, ਪਰ ਅੱਜ ਕੱਲ੍ਹ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਆ ਉਹਨਾਂ 'ਚੋਂ ਮੋਰਲ ਵੈਲਿਊ ਤਾਂ ਬਿਲਕੁਲ ਖਤਮ ਹੁੰਦੀਆਂ ਜਾਂਦੀਆਂ। ਉਹਦੇ 'ਚ ਸਿਸਟਮ ਨਿਯਮ ਕਿੰਨਾ ਨੇ ਬਣਾਏ ਆ ਸਰਕਾਰ ਨੇ, ਨੀਤੀਆਂ ਘੜਤੀਆਂ ਜੀ, ਬੱਚਿਆਂ ਨੂੰ ਕੀ ਕਿੱਥੇ ਕਿੱਥੇ ਤੁਸੀਂ ਰੋਕ ਟੋਕ ਕਰ ਸਕਦੇ ਹੋ, ਕਿੱਥੇ ਕਿੱਥੇ ਬੱਚੇ ਤੇ ਤੁਸੀਂ ਪਾਬੰਦੀ ਲਾ ਸਕਦੇ। ਇਹਨਾਂ ਨੇ ਐਜੂਕੇਸ਼ਨ ਐਕਟ ਦੇ ਵਿੱਚ ਸਾਡੇ ਸਕੂਲਾਂ ਦੇ ਵਿੱਚ ਕਹਿ ਕੇ ਵੱਡੇ ਵੱਡੇ ਬੈਨਰ ਲਵਾ ਤੇ ਵੀ ਆਹ ਆਹ ਨਿਯਮ ਸਰਕਾਰ ਪ੍ਰਾਈਵੇਟ ਬੱਚਿਆਂ ਤੇ ਲਾਗੂ ਹੁੰਦੇ ਆ ਤੇ ਅਧਿਆਪਕਾਂ ਤੇ ਲਾਗੂ ਹੁੰਦੇ। ਉਹ ਸਿਸਟਮ ਹੀ ਇੱਦਾਂ ਦਾ ਹੋ ਗਿਆ ਜੀ ਵੀ ਅਧਿਆਪਕ ਵਰਗ ਦੇ ਹੱਥ ਬੰਨਤੇ, ਅਧਿਆਪਕ ਵਰਗ ਦਾ ਮੂੰਹ ਬੰਨਤਾ, ਸਕੂਲਾਂ ਨੂੰ ਨਿਯਮ ਦੇ ਵਿੱਚ ਇੰਨਾ ਕਰਤਾ ਵੀ ਤੁਸੀਂ ਬੱਚਿਆਂ ਨੂੰ ਤੁਸੀਂ ਨਾਂ ਨਹੀਂ ਕੱਟ ਸਕਦੇ, ਪੰਜਵੀਂ ਅੱਠਵੀਂ ਬੋਰਡ ਦੀ ਕਲਾਸ ਖਤਮ ਕਰਤੀ, ਅੱਠਵੀਂ ਤੱਕ ਕੋਈ ਬੱਚਾ ਫੇਲ ਨਹੀਂ ਕਰਨਾ ਜੀ। ਮੈਨੂੰ ਤਾਂ ਪਤਾ ਨਹੀਂ ਇਹ ਕੀ ਸਿਸਟਮ ਕਿੱਥੋਂ ਸਾਡੇ ਐਜੂਕੇਸ਼ਨ ਸਿਸਟਮ ਨੂੰ ਫੇਲ ਕਰਨ ਵਾਸਤੇ ਕਿੱਥੋਂ। ਵੇਖੋ ਪਹਿਲੀ ਤੋਂ ਲੈ ਕੇ 9ਵੀਂ ਤੱਕ ਬੱਚਾ ਫੇਲ ਨਹੀਂ ਕਰਨਾ ਜੀ, 10ਵੀਂ 'ਚ ਬੋਰਡ ਦੀ ਕਲਾਸ ਜਾ ਕੇ ਬੱਚਾ ਕੀ ਕਰੂ, ਕੀ ਕਰੇਗਾ। ਜਦੋਂ ਬੱਚੇ ਦੇ ਮਨ ਤੇ ਭਾਉ ਰਿਹਾ ਨਹੀਂ ਜੀ ਤੇ ਭਾਵਨਾ ਖਤਮ ਹੋ ਗਈ, ਖਤਮ ਹੋ ਗਈ, ਭੈ ਹੀ ਹੈ ਨਹੀਂ ਵੀ ਮੈਂ ਫੇਲ ਹੋ ਜਾਊਂਗਾ, ਫੇਲ ਕੋਈ ਬੱਚਾ ਕਰਨਾ ਨਹੀਂ, ਬੱਚਾ ਨਹੀਂ ਸਕੂਲ ਆਉਂਦਾ ਉਹਦਾ ਨਾਂ ਨਹੀਂ ਕੱਟਣਾ, ਮੈਨੂੰ ਦੱਸੋ ਬੱਚਾ ਕਿਵੇਂ ਨਿਯਮ 'ਚ ਰਹੂਗਾ। ਦੋ ਹੀ ਗੱਲਾਂ ਨੇ, ਭਾਵਨਾ ਤੇ ਭੈ, ਭੈ ਖਤਮ ਹੋ ਗਿਆ, ਭਾਵਨਾ ਬੱਚਿਆਂ 'ਚ ਰਹੀ ਨਹੀਂ, ਫਿਰ ਸਿਸਟਮ ਕਿਵੇਂ ਚੱਲੂ ਜੀ। ਖੋਸਾ ਜੀ, ਜਾਂਦੇ ਜਾਂਦੇ ਤੁਸੀਂ ਸੰਖੇਪ 'ਚ ਇਸ ਸਿਸਟਮ ਨੂੰ ਸੁਧਾਰਨ ਲਈ ਜੇ ਇਸ ਨੂੰ ਹੋਰ ਵਧੀਆ ਬਣਾਉਣ ਲਈ ਕੀ ਸੁਝਾਅ ਦਿਓਗੇ ਸਾਡੀ ਸਰਕਾਰ ਨੂੰ, ਆਮ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਤੇ ਸਕੂਲ ਪ੍ਰਬੰਧਕਾਂ ਨੂੰ? ਉਹ ਸਭ ਤੋਂ ਪਹਿਲੀ ਗੱਲ ਤਾਂ ਜੀ ਉੱਪਰੋਂ ਸੁਧਾਰ ਹੋਣਾ ਸ਼ੁਰੂ ਹੋਊਗਾ ਫਿਰ ਥੱਲੇ ਤੱਕ ਆਊਗਾ ਜੀ। ਜਦੋਂ ਕੋਈ ਐਜੂਕੇਸ਼ਨ ਮਿਨਿਸਟਰ ਬਣਾਇਆ ਜਾਂਦਾ, ਚਲੋ ਸਰਕਾਰ ਪੰਜਾਬ ਲੈਵਲ ਤੇ MLA ਚੁਣੇ ਜਾਣੇ ਆ, ਪਾਰਟੀ ਨੇ ਉਦੋਂ ਬਾਅਦ ਫੈਸਲਾ ਕਰਨਾ ਜੀ ਕੀ 117 MLA-ਆਂ ਚੋਂ, ਪੰਜਾਬ ਦੀ ਗੱਲ ਮੈਂ ਕਰਦਾ ਵੀ 58 MLA ਜੇ ਕਿਸੇ ਕੋਲ ਹੈਗੇ ਆ, 69 MLA ਹੈਗੇ, ਉਹਨੇ ਸਰਕਾਰ ਬਣਾਉਣੀ ਹੈ ਜੀ, ਕੀ 59-60 ਬੰਦਿਆਂ 'ਚ ਇਹਨਾਂ ਕੋਲ ਕੋਈ ਪੜ੍ਹਿਆ ਲਿਖਿਆ ਵਿਅਕਤੀ ਨਹੀਂ ਜਿਹਨੂੰ ਸਿੱਖਿਆ ਮੰਤਰੀ ਬਣਾ ਦਿੱਤਾ ਜਾਵੇ? ਉਸ ਤੋਂ ਬਾਅਦ ਜਿਹੜੇ ਬੋਰਡਾਂ ਦੇ ਲਾਏ ਜਾਣੇ, ਪੰਜਾਬ ਸਕੂਲ ਸਿੱਖਿਆ ਬੋਰਡ ਦਾ ਚੇਅਰਮੈਨ ਲਾਇਆ ਜਾਣਾ, ਉਹ ਪੂਰਾ ਵਿਦਿਆ ਸ਼ਾਸਤਰੀ ਹੋਵੇ ਜਿਹਨੂੰ ਵਿਦਿਆ ਬਾਰੇ ਗਿਆਨ ਹੋਵੇ। ਜੇ ਪਹਿਲੀ ਗੱਲ ਤਾਂ ਮੰਤਰੀ ਜਿਹੜਾ ਸਿੱਖਿਆ ਮੰਤਰੀ ਲਾਉਣਾ ਉਹ ਉੱਚ ਯੋਗਤਾ ਪ੍ਰਾਪਤ ਹੋਵੇ, ਜਿਹਨੂੰ ਪੂਰਾ ਤਜਰਬਾ ਹੋਵੇ, ਪਹਿਲਾਂ ਤਾਂ ਉੱਥੋਂ ਹੀ ਸੁਧਾਰ ਨਹੀਂ ਹੁੰਦਾ ਇਹਨਾਂ ਤੋਂ। ਉਸ ਤੋਂ ਅੱਗੇ ਜਿਹੜੀਆਂ ਨੀਤੀਆਂ ਬਣਾਉਣੀਆਂ, ਵੇਖੋ ਨੀਤੀਆਂ ਬਣਾਉਣੀਆਂ, ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੀ ਰਾਏ ਲਓ, ਪ੍ਰਾਈਵੇਟ ਸਕੂਲਾਂ ਦੇ ਅਧਿਆਪਕਾਂ ਦੀ ਰਾਏ ਲਓ, ਜ਼ਿਲ੍ਹਾ ਲੈਵਲ ਤੇ ਉਹ ਮੀਟਿੰਗ ਹੋਵੇ, ਉਹਦੇ ਪੂਰੇ ਸੁਝਾਅ ਲਏ ਜਾਣ, ਫਿਰ ਪੰਜਾਬ ਲੈਵਲ ਤੇ ਹੋਵੇ। ਜ਼ਰੂਰੀ ਨਹੀਂ ਇਕੱਲੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਹੀ ਸਾਰੇ ਸੂਝਵਾਨ ਬੈਠੇ ਆ, ਜਿੰਨੇ ਵੀ ਸੂਝਵਾਨ ਬੰਦੇ ਨੇ ਉਹਨਾਂ ਦੀ ਰਾਏ ਲੈ ਕੇ ਉਹ ਨੀਤੀ ਬਣਾਉਣੀ ਚਾਹੀਦੀ ਹੈ ਤੇ ਫਿਰ ਉਹ ਲਾਗੂ ਕਰਨੀ ਚਾਹੀਦੀ ਹੈ। ਇਹ ਤਾਂ ਨੀਤੀ ਦਾ ਆਪਦੇ ਆਪ ਬੰਦ ਕਮਰੇ 'ਚ ਬੈਠ ਕੇ ਬਣਾ ਦਿੰਦੇ ਆ ਜੀ, ਕਿਸੇ ਦੀ ਸਲਾਹ ਨਹੀਂ ਉਹਦੇ 'ਚ, ਤੇ ਉਹ ਮੁੜ ਕੇ ਭੁਗਤਣੀ ਲੋਕਾਂ ਨੂੰ ਪੈਂਦੀ। ਆਪਣੇ ਸਿਸਟਮ ਹੀ ਇੱਦਾਂ ਦਾ ਜੀ ਵੀ ਜਿਹੜੀ ਚੀਜ਼ ਲੋਕਾਂ ਨੇ ਮੰਗੀ ਨਹੀਂ ਹੁੰਦੀ ਉਹ ਲਾਗੂ ਕਰ ਦਿੱਤੀ, ਉਹ ਦੇ ਦਿੱਤੀ ਜਾਂਦੀ ਹੈ, ਜਿਹੜੀ ਮੰਗੀ ਹੁੰਦੀ ਉਹ ਦਿੱਤੀ ਨਹੀਂ ਜਾਂਦੀ, ਜਿਹਦੀ ਲੋੜ ਹੁੰਦੀ ਹੈ। ਹਾਂਜੀ ਜੀ। ਸੋ ਖੋਸਾ ਜੀ, ਤੁਸੀਂ ਸਾਡੇ ਦਰਸ਼ਕਾਂ ਨਾਲ ਬਹੁਤ ਹੀ ਜਿਹੜੇ ਕੀਮਤੀ ਵਿਚਾਰ ਸਾਂਝੇ ਕੀਤੇ ਅਤੇ ਸਾਡੇ ਐਜੂਕੇਸ਼ਨ ਸਿਸਟਮ ਨੂੰ ਸੁਧਾਰਨ ਲਈ ਆਪਦੇ ਸੁਝਾਅ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ ਤੁਹਾਡਾ ਵੀ।
दर्शकों तुहाडा भी बहुत बहुत धन्यवाद तुसी साडे चैनल नाल जुड़े। मैनू आस है कि तुसी सारे खोसा जी दे विचारां नाल सहमत होवोगे ते अगे पंजाब च इलैक्शन भी आ रहे है ते इलैक्शनां च जदों पोलिटिशियन उम्मीदवार वख वख पार्टियां दे साडे घरां ते वोटां मंगण आउणगे ते उदों ये विचार है जी ये गल्लां वो ध्यान च रखोगे ते उन्हाली मंग करोगे कि पंजाब दा साडा जिहड़ा एजुकेशन सिस्टम है उस धारिया जाए साडी विद्यक जिहड़ा पद्धर है उच्चा चुकिया जाए साडी नवीं पीढ़ी नूं एक चंगा राह दिखाया जाए। तुहाडा बहुत बहुत धन्यवाद जी।